1 जनवरी 1960 कलकत्ता इंडिया। आत्म साइंस लहर दे बेअंत प्रेमी ते सिख दुनिया दे अनेकां गुरमुख गुरसिख नाम अभ्यासी मैथों जरूर ए आस करदे होणगे कि मैं उस महापुरख दे बारे विच कुछ दसां जिसने 13 जून 1959 वाले दिन कपूरथले पंजाब विच अपना 5 भूतक शरीर उसे तरह खुशी नाल त्याग दिता जिमें पुराने कपड़े नूं बेलोड़ा समझ के खुशी नाल असी त्याग देने। इस महापुरख नूं आत्म मार्ग का शौक लगा 55 साल की उम्र विच जदों ओ रेलवे की नौकरी तो रिटायर हो चुके सन। उसका कारण यह सी कि आप दे शरीर नूं जोड़ां दी दर्द रोमैटिज्म भाव गंठिया बहुत तंग करदा सी। इस तों पहले जीवन विच भावें उन्हां दा आचरण बहुत उच्चा सी पर उन्हां नूं गुरमत दे मार्ग की कोई खास समझ नहीं सी। हाँ वह चंगे इखलाकी जीवन नूं ही सब तों उच्चा समझदे सन। इसलिए मैं उन्हां नूं जदों कदे गुरबाणी विचों कोई शब्द सुनाउंदा तां बड़े ध्यान नाल सुनदे पर अखीर विच कह देंदे मैनूं कुछ समझ नहीं आई। एक बार मैं उन्हां दे हाथ विच गुरबाणी दा गुटका फड़ाया ते बेनती कीती इस नूं पढ़ो तां उन्हां ने 10-15 मिंट गुरबाणी पढ़न मगरों गुटका मैनूं वापस करदिआं आखिआ इस विच जो कुछ लिखिआ है वह मेरे लिए नहीं क्योंकि मैनू कुछ समझ नहीं आती। मैं बड़ा हैरान हुंदा सां कि पंजाबी भाषा विच लिखी आम गुरबाणी दी इन्हां नूं समझ क्यों नहीं आती। उन्हां दा सादा पवित्र ते निरछल जीवन वेख के मैं अरदास करदा सां कि वाहिगुरु सच्चे पातशाह उन्हां नूं गुरबाणी ते गुरमत दी समझ बख्शन ते अपना सिख बना लैण। यह अरदास मैनू अपने दुनियावी पिता वास्ते बड़े सबर संतोख नाल कई साल करनी पई। अखीर मेरी अरदास वाहिगुरु जी ने आस उम्मीद तो भी किते वध पूरी की थी। जेड़ी गल आत्म साइंस दे पाठक चंगी तरह जानते हैं। सरकारी नौकरी तो रिटायर होके सरदार जी ने जोड़ां दे दर्दां तो तंग आके वाहिगुरु दा दरवाजा सच्चे दिल नाल डाढ़े जोर नाल खड़काउणा शुरू कीता। क्रिश्चियन साइंस सोसाइटी लाहौर विखे सरदार जी पहलों पहल इस वास्ते जान लगे कि उस सोसाइटी दा दावा सी कि वाहिगुरु सारा कुछ ने आले नाल ने। इस करके बीमारी दुख मौत बदी कोई हस्ती नहीं रखती। वाहिगुरु जी अत्यंत चंगे ने तो चंगयाई तो बुराई पैदा हो ही नहीं सकती। इस वास्ते बदी जो वाहिगुरु तो उल्ट है असल विच कुछ भी नहीं। अज्ञानी मन विच जेड़ा हर वेले वाहिगुरु जी नूं गैर हाजर समझदा है एहाई बदी पाप दुख बीमारी जां मौत दी शकल विच पैदा होके उसनूं डराउंदी है ते जदों अज्ञानी मन नूं वाहिगुरु दी सर्व व्यापकता दा ज्ञान हो जाए तां बदी उत्थों उसे तरह अलोप हो जांदी है सदा लई जिवें चानण दे आउण नाल हनेरा छुप जांदा है। इस सोसाइटी विच वी उह जांदे रहे ते नाले गुरबाणी नूं भी बहुत प्यार ते सत्कार नाल हौली हौली समझ के पढ़दे रहे। जदों गुरबाणी विच वी उन्होंने इहा दावा वेख्या कि वाहिगुरु जी का नाम शरीर के हर तरह के रोगों नूं मन के हर तरह के रोगों नूं दूर कर देंदा है ते वाहिगुरु की शरण विच आके तत्ती वाह भी नहीं लग सकती तां उन्हां नूं नाम के जरिए अपनियां जोड़ां दी दर्द नूं राजी करन दा चा जा गया क्योंकि बड़े अमली जीवन वाले ते बड़े दृढ़ विश्वासी सन।
ਇਸ ਲਈ ਉਹਨਾਂ ਨੇ ਗੁਰਬਾਣੀ ਦੇ ਸਰਬਰੋਕਾ ਔਖਦ ਨਾਮ ਵਾਲੇ ਸਿਧਾਂਤ ਨੂੰ ਰੋਜ਼ਾਨਾ ਜੀਵਨ ਵਿੱਚ ਲਿਆ ਕੇ ਅਜ਼ਮਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਵਾਹਿਗੁਰੂ ਦੀ ਹਜ਼ੂਰੀ ਵਿੱਚ ਪ੍ਰਣ ਕੀਤਾ ਕਿ ਸਰੀਰਕ ਤੇ ਮਾਨਸਿਕ ਸਭ ਰੋਗਾਂ ਨੂੰ ਵਾਹਿਗੁਰੂ ਜੀ ਦੇ ਨਾਮ ਤੇ ਆਤਮਿਕ ਸ਼ਕਤੀ ਨਾਲ ਰਾਜ਼ੀ ਕਰਨਾ ਹੈ। ਇਸ ਪ੍ਰਣ ਤੋਂ ਮਗਰੋਂ ਸਰਦਾਰ ਸਾਹਿਬ ਨੇ ਆਪਣਾ ਸਰੀਰ ਤਿਆਗਣ ਤੱਕ ਸੁਪਨੇ ਵਿੱਚ ਵੀ ਕਦੇ ਕੋਈ ਦਵਾਈ ਨਹੀਂ ਖਾਧੀ ਤੇ ਕਿਸੇ ਡਾਕਟਰ ਨਾਲ ਸਰੀਰ ਅਤੇ ਸਿਹਤ ਸੰਬੰਧੀ ਕੋਈ ਮਸ਼ਵਰਾ ਨਾ ਕੀਤਾ। ਨਾਮ ਅਤੇ ਵਾਹਿਗੁਰੂ ਦੀ ਆਤਮਿਕ ਸ਼ਕਤੀ ਦੇ ਜ਼ਰੀਏ ਸਰੀਰਕ ਤੇ ਮਨ ਦੇ ਰੋਗਾਂ ਨੂੰ ਦੂਰ ਕਰਨ ਲਈ ਸਰਦਾਰ ਸਾਹਿਬ ਨੂੰ ਆਪਣੇ ਮਨ ਦੇ ਪੁਰਾਣੇ ਨਿਸ਼ਚਿਆਂ ਨਾਲ ਬੜਾ ਘੋਰ ਯੁੱਧ ਕਰਨਾ ਪਿਆ। ਮਨ ਦੇ ਪੁਰਾਣੇ ਨਿਸ਼ਚੇ ਤਿਆਗਣੇ, ਗੁਰਮਤ ਦੇ ਸੱਚੇ ਤੇ ਵਿਗਿਆਨਕ ਨਿਸ਼ਚੇ ਧਾਰਨ ਕਰਨੇ ਤੇ ਉਹਨਾਂ ਨੂੰ ਰੋਜ਼ਾਨਾ ਜੀਵਨ ਵਿੱਚ ਵਰਤਣਾ। ਵਾਹਿਗੁਰੂ ਜੀ ਦੀ ਮਹਾਨ ਸ਼ਕਤੀ ਤੋਂ ਆਪਣੇ ਸਾਰੇ ਕਾਰਜ ਰਾਸ ਕਰਵਾਉਣ ਲਈ ਅਤ ਜ਼ਰੂਰੀ ਹੈ, ਪਰ ਇਸ ਤਰ੍ਹਾਂ ਕਰ ਸਕਣਾ ਇਹ ਕੋਈ ਮਾਮੂਲੀ ਕੰਮ ਨਹੀਂ ਸੀ। ਇਹ ਰਸਤਾ ਡਾਢਾ ਕਠਿਨ ਤੇ ਕੰਡਿਆਂ ਭਰਿਆ। ਜਦੋਂ ਸਰਦਾਰ ਜੀ ਨੇ ਇਹ ਫੈਸਲਾ ਕੀਤਾ ਕਿ ਕੇਵਲ ਨਾਮ ਤੇ ਗੁਰਮਤ ਨਾਲ ਹੀ ਸਰੀਰਕ ਰੋਗ ਦੂਰ ਕਰਨੇ ਨੇ ਤਾਂ ਸਭ ਦਵਾਈਆਂ ਛੱਡ ਦਿੱਤੀਆਂ ਤੇ ਗੁਰਬਾਣੀ ਦੇ ਇਹਨਾਂ ਵਾਕਾਂ ਨੂੰ ਹਰ ਵੇਲੇ ਪਿਆਰ ਨਾਲ ਪੜ੍ਹਨਾ ਸ਼ੁਰੂ ਕੀਤਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਜਾਂ ਦੁੱਖ ਭੰਜਣ ਤੇਰਾ ਨਾਮ ਜੀ, ਦੁੱਖ ਭੰਜਣ ਤੇਰਾ ਨਾਮ, ਜਾਂ ਫਿਰ ਪੜ੍ਹਦੇ ਸਨ ਅਵਰ ਉਪਾਵ ਸਭ ਤਿਆਗਿਆ ਦਾਰੂ ਨਾਮ ਲਿਆ, ਤਾਪ ਪਾਪ ਸਭ ਮਿਟੇ ਰੋਗ, ਸੀਤਲ ਮਨ ਭਇਆ, ਗੁਰਪੂਰਾ ਆਰਾਧਿਆ ਸਗਲਾ ਦੁੱਖ ਗਇਆ, ਰਾਖਣ ਹਾਰੈ ਰਾਖਿਆ ਆਪਣੀ ਕਰ ਮਾਇਆ, ਬਾਂ ਪਕੜ ਪ੍ਰਭ ਕੱਢਿਆ ਕੀਨਾ ਅਪਨਾਇਆ, ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਸ਼ੁਰੂ ਸ਼ੁਰੂ ਵਿੱਚ ਮੈਂ ਵੇਖਦਾ ਸਾਂ ਕਿ ਜਦੋਂ ਸਰਦਾਰ ਸਾਹਿਬ ਨੇ ਸਭ ਦਵਾਈਆਂ ਛੱਡੀਆਂ ਤਾਂ ਸਗੋਂ ਦਰਦਾਂ ਦੀ ਬਿਮਾਰੀ ਦਾ ਜ਼ੋਰ ਵੱਧ ਗਿਆ। ਉਹਨਾਂ ਨੂੰ ਮੰਜੇ ਤੋਂ ਉੱਠ ਕੇ ਗੁਸਲਖਾਨੇ ਤੱਕ ਜਾਣ ਵਿੱਚ ਵੀ ਅੱਧਾ ਘੰਟਾ ਲੱਗ ਜਾਂਦਾ ਸੀ। ਚੱਲਣ ਫਿਰਨ ਵਿੱਚ ਸਖਤ ਤਕਲੀਫ ਹੁੰਦੀ। ਉਹ ਤਕਲੀਫ ਨੂੰ ਵੇਖ ਕੇ ਹੱਸਦੇ ਤੇ ਆਖਦੇ, ਇਹ ਮਾਇਆ ਦਾ ਛਲ ਹੈ ਜਿਹੜਾ ਮੈਨੂੰ ਧੋਖਾ ਦੇਣ ਤੇ ਵਾਹਿਗੁਰੂ ਜੀ ਦੇ ਰਸਤੇ ਤੋਂ ਗੁੰਮਰਾਹ ਕਰਨ ਆਇਆ। ਮੈਨੂੰ ਵਾਹਿਗੁਰੂ ਜੀ ਦੀ ਸ਼ਕਤੀ ਦਾ ਤੇ ਉਸਦੇ ਨਾਮ ਦਾ ਆਸਰਾ ਹੈ। ਮਾਇਆ ਦਾ ਇਹ ਛਲ ਆਪੇ ਅਲੋਪ ਹੋ ਜਾਏਗਾ। ਅਸੀਂ ਬੜੇ ਹੈਰਾਨ ਹੁੰਦੇ ਸਾਂ ਇਹ ਗੱਲ ਵੇਖ ਕੇ ਕਿ ਥੋੜ੍ਹੀ ਦੇਰ ਬਾਅਦ ਦਰਦਾਂ ਬਗੈਰ ਕਿਸੇ ਦੁਨਿਆਵੀ ਦਵਾਈ ਦੇ ਜਾਂ ਹੋਰ ਕਿਸੇ ਤਰ੍ਹਾਂ ਕਰਨ ਦੇ ਬਿਲਕੁਲ ਠੀਕ ਹੋ ਗਈਆਂ ਤੇ ਸਰਦਾਰ ਜੀ ਕਿਸੇ ਨੌਜਵਾਨ ਦੀ ਤਰ੍ਹਾਂ ਬਿਲਕੁਲ ਨੌਂਬਰਨਾ ਹੋ ਗਏ। ਉਹ ਦੋਵਾਂ ਹੱਥਾਂ ਵਿੱਚ ਦੋ ਬਾਲਟੀਆਂ ਪਾਣੀ ਦੀਆਂ ਭਰੀਆਂ ਹੋਈਆਂ ਫੜ ਕੇ ਪੌੜੀਆਂ ਚੜ੍ਹਦੇ ਤੇ ਉਤਰਦੇ ਤੇ ਆਪਣੇ ਲਾਹੌਰ ਵਾਲੇ ਮਕਾਨ ਵਿੱਚ ਲਾਏ ਫੁੱਲਾਂ ਨੂੰ ਆਪ ਪਾਣੀ ਦਿੰਦੇ ਹੁੰਦੇ ਸਨ। ਮੈਂ ਸਰਦਾਰ ਸਾਹਿਬ ਵਿੱਚ ਇਹ ਨਵੀਂ ਸ਼ਕਤੀ ਆਈ ਵੇਖ ਕੇ ਜਦੋਂ ਬਹੁਤ ਹੈਰਾਨ ਹੁੰਦਾ ਤਾਂ ਮੈਨੂੰ ਹੱਸ ਕੇ ਆਖਦੇ, ਜਿਸ ਨੂੰ ਨਾਮ ਦਾ ਆਧਾਰ ਹੋਵੇ ਨਾ ਉਸ ਵਿੱਚ ਨਾਮੀ ਵਾਹਿਗੁਰੂ ਦੀ ਸ਼ਕਤੀ ਆ ਜਾਂਦੀ ਹੈ। ਉਹ ਸਦਾ ਚੜ੍ਹਦੀ ਜਵਾਨੀ ਦੀ ਉਮਰ ਵਾਲੀ ਸ਼ਕਤੀ ਰੱਖੇਗਾ, ਕਦੇ ਬੁੱਢਾ ਨਹੀਂ ਹੋਵੇਗਾ ਤੇ ਕਦੇ ਨਹੀਂ ਮਰੇਗਾ। ਸਰੀਰ ਜ਼ਰੂਰ ਤਿਆਗੇਗਾ ਪਰ ਆਪ ਨਹੀਂ ਮਰੇਗਾ, ਸਗੋਂ ਵਾਹਿਗੁਰੂ ਜੀ ਨਾਲ ਜਾ ਮਿਲੇਗਾ। ਦਰਦਾਂ ਤੋਂ ਬਿਨਾਂ ਦਵਾਈ ਦੇ ਰਾਜ਼ੀ ਹੋ ਜਾਣ ਨਾਲ ਸਰਦਾਰ ਸਾਹਿਬ ਦਾ ਵਾਹਿਗੁਰੂ ਜੀ ਦੀ ਸ਼ਕਤੀ ਉੱਤੇ ਨਿਸ਼ਚਾ ਹੋਰ ਵੀ ਵੱਧ ਗਿਆ। ਹੁਣ ਉਹਨਾਂ ਨੂੰ ਇਹ ਖਿਆਲ ਆਇਆ ਕਿ ਵਾਹਿਗੁਰੂ ਸਰਵ ਵਿਆਪਕ ਹੋਣ ਕਰਕੇ ਹਰ ਵੇਲੇ ਸਾਡੇ ਨਾਲ ਨੇ।
ਸਾਡੇ ਅੰਦਰ ਵਾਹਿਗੁਰੂ ਜੀ ਹੀ ਨੇ ਤੇ ਇਹ ਸਾਰੀ ਜਗਤ ਦੀ ਰਚਨਾ ਸਭ ਆਤਮ ਪਸਾਰ ਹੈ, ਵਾਹਿਗੁਰੂ ਦਾ ਰੂਪ ਹੈ। ਸਭ ਜੀਵਾਂ ਜਨਤਾ ਵਿੱਚ ਵਾਹਿਗੁਰੂ ਦਾ ਨਿਵਾਸ ਹੈ। ਵਾਹਿਗੁਰੂ ਜੀ ਕਿਉਂਕਿ ਚੰਗੇ ਹੀ ਚੰਗੇ ਨੇ ਤੇ ਉਹਨਾਂ ਵਿੱਚ ਬਦੀ ਜਾਂ ਬੁਰਾਈ ਦੀ ਕੋਈ ਅੰਸ਼ ਨਹੀਂ, ਇਸ ਕਰਕੇ ਬਦੀ ਜਾਂ ਬੁਰਾਈ ਜੋ ਵਾਹਿਗੁਰੂ ਦੇ ਉਲਟ ਹੈ ਉਸ ਆਦਮੀ ਦੇ ਮਨ ਵਿੱਚ ਨਿਵਾਸ ਕਰਦੀ ਹੈ ਜਿੱਥੇ ਵਾਹਿਗੁਰੂ ਦੀ ਯਾਦ ਨਹੀਂ ਹੁੰਦੀ। ਜਿਹੜਾ ਬੰਦਾ ਆਪਣੀ ਅਗਿਆਨਤਾ ਕਰਕੇ ਵਾਹਿਗੁਰੂ ਨੂੰ ਗੈਰ ਹਾਜ਼ਰ ਸਮਝਦਾ ਤੇ ਵਾਹਿਗੁਰੂ ਦੀ ਗੈਰ ਹਾਜ਼ਰੀ ਵਿੱਚ ਜਿਉਂਦਾ, ਉਸ ਨੂੰ ਪਾਪ, ਦੁੱਖ, ਬਿਮਾਰੀ ਤੇ ਮੌਤ ਇਹ ਨਜ਼ਰ ਆਉਂਦੇ ਨੇ ਤੇ ਤੰਗ ਕਰਦੇ ਨੇ। ਸਰਦਾਰ ਜੀ ਦੇ ਲਾਹੌਰ ਭਾਰਤਨਗਰ ਵਾਲੇ ਘਰ ਵਿੱਚ ਖਤਰਨਾਕ ਮੱਖੀਆਂ ਨੇ ਆਪਣੇ ਘਰ ਬਣਾਏ ਹੋਏ ਸਨ ਤੇ ਉਹ ਮੱਖੀਆਂ ਆਉਂਦੇ ਜਾਂਦੇ ਲੋਕਾਂ ਨੂੰ ਲੜਦੀਆਂ ਰਹਿੰਦੀਆਂ ਸਨ। ਨੌਕਰਾਂ ਨੇ ਕਈ ਵਾਰ ਮੱਖੀਆਂ ਦੀਆਂ ਖੱਖਰਾਂ ਨੂੰ ਢਾ ਦੇਣਾ ਜਾਂ ਜਲਾ ਦੇਣਾ, ਪਰ ਇਹ ਮੱਖੀਆਂ ਜਾਂ ਡੇਮੂ ਫਿਰ ਮਕਾਨ ਦੇ ਕਿਸੇ ਨਾ ਕਿਸੇ ਪਾਸੇ ਆਪਣੇ ਘਰ ਬਣਾ ਹੀ ਲੈਂਦੇ ਸਨ। ਸਰਦਾਰ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸਭ ਨੌਕਰਾਂ ਤੇ ਪਰਿਵਾਰ ਦੇ ਬੰਦਿਆਂ ਨੂੰ ਬੁਲਾ ਕੇ ਕਿਹਾ, ਅੱਜ ਤੋਂ ਬਾਅਦ ਇਹਨਾਂ ਮੱਖੀਆਂ ਨੂੰ ਨਾ ਕਿਸੇ ਨੇ ਤੰਗ ਕਰਨਾ ਨਾ ਮਾਰਨਾ। ਆਖਣ ਲੱਗੇ, ਇਹ ਨਾ ਸਮਝੋ ਕਿ ਇਹ ਘਰ ਸਿਰਫ ਸਾਡੇ ਰਹਿਣ ਵਾਸਤੇ ਹੈ, ਸਗੋਂ ਇਸ ਘਰ ਵਿੱਚ ਵਾਹਿਗੁਰੂ ਦੇ ਹੋਰ ਜੀਵ ਵੀ ਰਹਿੰਦੇ ਨੇ ਜੋ ਇਸ ਨੂੰ ਸਾਡੇ ਵਾਂਗ ਆਪਣਾ ਘਰ ਸਮਝਦੇ ਨੇ। ਕੀੜੇ ਮਕੌੜੇ, ਕੀੜੀਆਂ, ਚਿੜੀਆਂ, ਕਬੂਤਰ, ਇਹ ਮੱਖੀਆਂ, ਇਹ ਸਭ ਇਸ ਘਰ ਨੂੰ ਆਪਣਾ ਘਰ ਸਮਝਦੇ ਨੇ। ਇਸ ਲਈ ਇਹ ਕਹਿਣਾ ਕਿ ਇਹ ਮਕਾਨ ਸਿਰਫ ਸਾਡਾ ਹੈ, ਇਹ ਗੱਲ ਠੀਕ ਨਹੀਂ। ਨੌਕਰਾਂ ਨੇ ਅੱਗੋਂ ਕਿਹਾ, ਸਰਦਾਰ ਸਾਹਿਬ, ਇਹ ਡੇਮੂ ਤੇ ਆਉਂਦੇ ਜਾਂਦੇ ਘਰ ਦੇ ਆਦਮੀਆਂ ਨੂੰ ਲੜਦੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਮਾਰਦੇ ਹਾਂ। ਸਰਦਾਰ ਜੀ ਨੇ ਹੱਸ ਕੇ ਜਵਾਬ ਦਿੱਤਾ, ਜੇ ਤੁਸੀਂ ਇਹਨਾਂ ਨੂੰ ਮਾਰਨਾ ਛੱਡ ਦਿਓ ਤਾਂ ਇਹ ਤੁਹਾਡੇ ਨਾਲ ਲੜਨਾ ਛੱਡ ਦੇਣਗੇ। ਤੁਸੀਂ ਇਹ ਮੰਨੋ ਕਿ ਇਹ ਘਰ ਇਹਨਾਂ ਡੇਮੂਆਂ ਦਾ ਵੀ ਹੈ ਤੇ ਇਹ ਇਸ ਘਰ ਵਿੱਚ ਆਰਾਮ ਨਾਲ ਰਹਿ ਸਕਦੇ ਨੇ, ਫਿਰ ਡੇਮੂ ਤੁਹਾਨੂੰ ਨਹੀਂ ਲੜਨਗੇ। ਸਰਦਾਰ ਸਾਹਿਬ ਦੇ ਹੁਕਮ ਨਾਲ ਡੇਮੂਆਂ ਨੂੰ ਮਾਰਨਾ ਤੇ ਉਹਨਾਂ ਦੇ ਘਰਾਂ ਨੂੰ ਢਾਉਣਾ ਬੰਦ ਕਰ ਦਿੱਤਾ ਗਿਆ ਤੇ ਸਭ ਇਹ ਵੇਖ ਕੇ ਬੜੇ ਹੈਰਾਨ ਹੋਏ ਕਿ ਡੇਮੂਆਂ ਨੇ ਵੀ ਆਉਂਦੇ ਜਾਂਦੇ ਲੋਕਾਂ ਨੂੰ ਤੰਗ ਕਰਨਾ ਤੇ ਲੜਨਾ ਛੱਡ ਦਿੱਤਾ। ਮੈਂ ਕਈ ਸਾਲ ਇਹ ਵੇਖਦਾ ਰਿਹਾ ਕਿ ਆਪਣੇ ਮੌਸਮ ਵਿੱਚ ਡੇਮੂ ਆ ਕੇ ਆਪਣੀਆਂ ਖੱਖਰਾਂ ਬਣਾਉਂਦੇ, ਬੱਚੇ ਦਿੰਦੇ, ਪਰ ਨਾ ਉਹਨਾਂ ਨੂੰ ਕੋਈ ਛੇੜਦਾ ਤੇ ਨਾ ਉਹ ਕਿਸੇ ਨਾਲ ਲੜਦੇ। ਇਸੇ ਤਰ੍ਹਾਂ ਸਰਦਾਰ ਸਾਹਿਬ ਨੇ ਮੱਛਰਾਂ ਨਾਲ ਵੀ ਆਤਮਿਕ ਸਾਂਝ ਤੇ ਪਿਆਰ ਪਾਇਆ। ਗਰਮੀ ਦੇ ਮੌਸਮ ਵਿੱਚ ਹੋਰ ਸਾਰੇ ਪਰਿਵਾਰ ਦੇ ਮੈਂਬਰ ਮੱਛਰਾਂ ਤੋਂ ਡਰਦਿਆਂ ਹੋਇਆਂ ਜਾਲੀਆਂ ਲਗਾ ਕੇ ਕੋਠਿਆਂ ਤੇ ਸੌਂਦੇ ਸਨ, ਪਰ ਸਰਦਾਰ ਸਾਹਿਬ ਬਗੈਰ ਕਿਸੇ ਮੱਛਰਾਂ ਦੀ ਜਾਲੀ ਦੇ ਬਿਨਾਂ ਆਪਣੇ ਉੱਤੇ ਚਾਦਰ ਲੈਣ ਤੋਂ ਗਰਮੀਆਂ ਵਿੱਚ ਵੀ ਲਾਹੌਰ ਵਾਲੇ ਮਕਾਨ ਉੱਤੇ ਸੌਂਦੇ, ਪਰ ਮੱਛਰ ਉਹਨਾਂ ਨੂੰ ਨਹੀਂ ਸਨ ਕੱਟਦੇ। ਮੱਛਰਾਂ ਦੇ ਤਜਰਬੇ ਵਿੱਚ ਉਹਨਾਂ ਨੂੰ ਪਹਿਲੋਂ ਪਹਿਲ ਕਾਮਯਾਬੀ ਨਾ ਹੋਈ। ਉਹ ਬਿਨਾਂ ਜਾਲੀ ਅਤੇ ਬਿਨਾਂ ਚਾਦਰ ਦੇ ਜਦ ਰਾਤ ਨੂੰ ਕੋਠੇ ਉੱਤੇ ਸੌਂਦੇ ਤਾਂ ਸਵੇਰ ਤੱਕ ਉਹਨਾਂ ਦੇ ਸਰੀਰ ਉੱਤੇ ਸੈਂਕੜੇ ਮੱਛਰਾਂ ਦੇ ਕੱਟਣ ਦੇ ਨਿਸ਼ਾਨ ਹੁੰਦੇ, ਪਰ ਉਹ ਹੱਸ ਕੇ ਆਖਦੇ, ਕਿਉਂਕਿ ਮੇਰੇ ਮਨ ਵਿੱਚ ਅਜੇ ਮੱਛਰਾਂ ਦੇ ਵਿਰੁੱਧ ਲੁਕੀ ਹੋਈ ਨਫ਼ਰਤ ਮੌਜੂਦ ਹੈ ਨਾ, ਜਿਵੇਂ ਜਿਵੇਂ ਮੈਂ ਇਹਨਾਂ ਵਿੱਚ ਵਾਹਿਗੁਰੂ ਨੂੰ ਵੇਖਣ ਦਾ ਅਭਿਆਸ ਪੱਕਾ ਕਰ ਲਵਾਂਗਾ, ਉਵੇਂ ਉਵੇਂ ਇਹਨਾਂ ਅੰਦਰ ਮੇਰੇ ਲਈ ਪਿਆਰ ਪੈਦਾ ਹੋ ਜਾਏਗਾ। ਸੱਚਮੁੱਚ ਕੁਝ ਸਮੇਂ ਮਗਰੋਂ ਮੱਛਰਾਂ ਨੇ ਸਰਦਾਰ ਸਾਹਿਬ ਨੂੰ ਕੱਟਣਾ ਬਿਲਕੁਲ ਛੱਡ ਦਿੱਤਾ। ਸਰਦਾਰ ਜੀ ਦਾ ਯਕੀਨ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੇ ਅਨੁਸਾਰ ਸਰੀਰ ਵਿੱਚ ਮਹਿਸੂਸ ਕਰਨ ਦੀ ਸ਼ਕਤੀ ਨਹੀਂ, ਮਹਿਸੂਸ ਕੇਵਲ ਸਾਡਾ ਮਨ ਕਰਦਾ ਹੈ।
ਜਦੋਂ ਮਨ ਨੂੰ ਕਲੋਰੋਫਾਰਮ ਨਾਲ ਹਸਪਤਾਲਾਂ ਵਿੱਚ ਬੇਹੋਸ਼ ਕਰ ਦਈਏ ਤਾਂ ਸਰੀਰ ਮਿੱਟੀ ਵਾਂਗ ਮੁਰਦਾ ਹੋ ਜਾਂਦਾ। ਉਸ ਵੇਲੇ ਭਾਵੇਂ ਇਸ ਨੂੰ ਵੱਢੋ ਕੱਟੋ ਪਾੜੋ, ਇਹ ਦਰਦ ਨਹੀਂ ਮਹਿਸੂਸ ਕਰਦਾ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖੇ ਅਨੁਸਾਰ ਕਿ ਕਾਇਆ ਮਿੱਟੀ ਅੰਧ ਹੈ, ਸੱਚਮੁੱਚ ਇਹ ਸਰੀਰ ਬਿਲਕੁਲ ਅੰਨੀ ਮਿੱਟੀ ਹੈ ਜਿਸ ਵਿੱਚ ਕੋਈ ਮਹਿਸੂਸ ਕਰਨ ਦੀ ਸ਼ਕਤੀ ਨਹੀਂ ਹੈਗੀ। ਇਸ ਸੱਚਾਈ ਨੂੰ ਸਰਦਾਰ ਸਾਹਿਬ ਸਦਾ ਅਜ਼ਮਾ ਕੇ ਵੇਖਦੇ ਤੇ ਸਾਰਿਆਂ ਨੂੰ ਦੱਸਦੇ। ਲਾਹੌਰ ਵਿੱਚ ਸਾਡੀ ਜ਼ਮੀਨ ਖੂਹ ਤੇ ਬਾਗ ਸੀ, ਉਹ ਸ਼ਹਿਰੋਂ 3-4 ਮੀਲ ਦੇ ਫਾਸਲੇ ਤੇ ਸੀ। ਜਦੋਂ ਮੈਂ ਸਰਦਾਰ ਸਾਹਿਬ ਨਾਲ ਬਾਗ ਵਿੱਚ ਜਾਂਦਾ ਤਾਂ ਉੱਥੇ ਪੈਦਲ ਘੁੰਮਦੇ ਰਹਿਣ ਕਰਕੇ ਘਰ ਆ ਕੇ ਥਕਾਵਟ ਮਹਿਸੂਸ ਕਰਦਾ, ਪਰ ਸਰਦਾਰ ਸਾਹਿਬ ਘਰ ਆ ਕੇ ਵੀ ਬਿਲਕੁਲ ਆਰਾਮ ਨਹੀਂ ਸਨ ਕਰਦੇ। ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਕਿ ਤੁਸੀਂ ਵੀ ਥੱਕ ਗਏ ਹੋਵੋਗੇ, ਥੋੜ੍ਹਾ ਆਰਾਮ ਕਰ ਲਵੋ, ਤਾਂ ਹੱਸ ਕੇ ਆਖਦੇ ਆਰਾਮ ਕਰਨ ਦੀ ਲੋੜ ਕਿਸ ਨੂੰ ਹੈ, ਸਰੀਰ ਤੇ ਅੰਨੀ ਮਿੱਟੀ ਹੈ, ਕਦੇ ਥੱਕ ਨਹੀਂ ਸਕਦਾ। ਜਿਵੇਂ ਸਾਈਕਲ ਕਦੇ ਨਹੀਂ ਥੱਕਦਾ, ਉਸੇ ਤਰ੍ਹਾਂ ਮੇਰਾ ਸਰੀਰ ਬੇਜਾਨ ਹੋਣ ਕਰਕੇ ਕਦੇ ਨਹੀਂ ਥੱਕ ਸਕਦਾ, ਤੇ ਮੇਰਾ ਮਨ ਵੀ ਕਦੇ ਨਹੀਂ ਥੱਕਦਾ ਕਿਉਂਕਿ ਮੇਰਾ ਮਨ ਵਾਹਿਗੁਰੂ ਦੀ ਜੋਤ ਹੈ। ਵਾਹਿਗੁਰੂ ਜੀ ਸਾਰੀ ਜਗਤ ਰਚਨਾ ਨੂੰ ਦਿਨ ਰਾਤ ਚਲਾ ਰਹੇ ਨੇ, ਕਦੇ ਆਰਾਮ ਨਹੀਂ ਕਰਦੇ ਪਰ ਕਦੇ ਨਹੀਂ ਥੱਕਦੇ। ਇਸ ਲਈ ਸਾਡਾ ਮਨ ਵਾਹਿਗੁਰੂ ਦੀ ਜੋਤ ਹੋਣ ਕਰਕੇ ਕਦੇ ਨਹੀਂ ਥੱਕ ਸਕਦਾ। ਉਹ 84 ਸਾਲ ਦੀ ਉਮਰ ਵਿੱਚ ਵੀ ਹਰ ਰੋਜ਼ 5-6 ਮੀਲ ਪੈਦਲ ਚੱਲਦੇ ਸਨ। ਸਰੀਰ ਤਿਆਗਣ ਤੋਂ 2 ਦਿਨ ਪਹਿਲਾਂ ਵੀ ਉਹ ਕਪੂਰਥਲੇ ਆਪਣੀਆਂ ਜ਼ਮੀਨਾਂ ਦੇਖਣ ਜੂਨ ਦੀ ਗਰਮੀ ਵਿੱਚ ਬਗੈਰ ਛਤਰੀ ਦੀ ਛਾਂ ਦੇ ਦੁਪਹਿਰ ਵੇਲੇ ਗਏ ਅਤੇ ਕਈ ਘੰਟਿਆਂ ਮਗਰੋਂ ਗਰਮੀ ਵਿੱਚ ਹੀ ਵਾਪਸ ਆਏ। ਸਰੀਰ ਬੇਜਾਨ ਅਤੇ ਅੰਨੀ ਮਿੱਟੀ ਹੋਣ ਕਰਕੇ ਮੇਜ਼ ਅਤੇ ਕੁਰਸੀ ਵਾਂਗ ਕਦੇ ਬਿਮਾਰ ਨਹੀਂ ਹੋ ਸਕਦਾ। ਇਸ ਮਹਾਨ ਸੱਚਾਈ ਨੂੰ ਸਰਦਾਰ ਸਾਹਿਬ ਨੇ ਬਹੁਤ ਵਾਰ ਸਾਬਤ ਕਰਕੇ ਆਪਣੇ ਸਤਸੰਗੀਆਂ ਨੂੰ ਵਿਖਾਇਆ। ਇੱਕ ਵਾਰ ਪਾਕਿਸਤਾਨ ਬਣਨ ਤੋਂ ਪਹਿਲਾਂ ਲਾਹੌਰ ਦੀ ਗੱਲ ਏ ਕਿ ਸਰਦਾਰ ਜੀ ਦੇ ਪੈਰ ਦੇ ਹੇਠਲੇ ਤੇ ਉਤਲੇ ਪਾਸੇ ਫੋੜੇ ਨਿਕਲ ਆਏ। ਦੋਸਤਾਂ ਮਿੱਤਰਾਂ ਤੇ ਘਰ ਦੇ ਹੋਰ ਬੰਦਿਆਂ ਨੇ ਬਹੁਤ ਬੇਨਤੀ ਕੀਤੀ ਕਿ ਇਸ ਤਰ੍ਹਾਂ ਜ਼ਖਮੀ ਪੈਰ ਨਾਲ ਤੁਰਨਾ ਫਿਰਨਾ ਤੇ ਸਾਈਕਲ ਚਲਾਉਣਾ ਛੱਡ ਦਿਓ, ਘਰ ਵਿੱਚ ਕੁਝ ਦਿਨ ਆਰਾਮ ਕਰੋ ਤੇ ਕੋਈ ਦਵਾਈ ਲਾ ਲਵੋ। ਇੱਕ ਡਾਕਟਰ ਜੋ ਸਰਦਾਰ ਸਾਹਿਬ ਦਾ ਦੋਸਤ ਅਤੇ ਸਤਸੰਗੀ ਸੀ ਆਖਣ ਲੱਗਾ, ਜੇ ਤੁਸੀਂ ਇਸ ਤਰ੍ਹਾਂ ਬੇਪਰਵਾਹੀ ਕੀਤੀ ਨਾ ਤਾਂ ਜ਼ਖਮ ਮਿੱਟੀ ਪੈਣ ਨਾਲ ਖਰਾਬ ਹੋ ਜਾਣਗੇ ਤੇ ਤੁਹਾਡਾ ਪੈਰ ਕੱਟਣਾ ਪਏਗਾ। ਸਰਦਾਰ ਸਾਹਿਬ ਨੇ ਹੱਸ ਕੇ ਜਵਾਬ ਦਿੱਤਾ, ਅੱਛਾ ਡਾਕਟਰ ਸਾਹਿਬ, ਕੱਲ੍ਹ ਤੋਂ ਮੈਂ ਪੈਰ ਦਾ ਇਲਾਜ ਸ਼ੁਰੂ ਕਰਾਂਗਾ। ਅਗਲੇ ਦਿਨ ਸਵੇਰੇ ਇਸ਼ਨਾਨ ਕਰਨ ਵੇਲੇ ਆਪ ਨੇ ਆਪਣੇ ਜ਼ਖਮੀ ਪੈਰ ਉੱਤੇ 2 ਬਾਲਟੀਆਂ ਪਾਣੀ ਦੀਆਂ ਪਾਈਆਂ ਤੇ ਫਿਰ ਸਰੀਰ ਨੂੰ ਇਸ਼ਨਾਨ ਕਰਵਾਇਆ। ਅਸੀਂ ਸਾਰੇ ਬੜੇ ਹੈਰਾਨ ਹੋਏ ਤੇ ਆਖਿਆ, ਤੁਸੀਂ ਚੰਗਾ ਇਲਾਜ ਸ਼ੁਰੂ ਕੀਤਾ, ਅੱਗੇ ਤਾਂ ਪੈਰ ਨੂੰ ਪਾਣੀ ਤੋਂ ਬਚਾ ਕੇ ਰੱਖਦੇ ਸੋ ਤੇ ਅੱਜ ਬਾਲਟੀਆਂ ਭਰ ਭਰ ਕੇ ਪੈਰ ਉੱਤੇ ਪਾਣੀ ਪਾ ਦਿੱਤਾ। ਅੱਗੋਂ ਆਪ ਹੱਸਦੇ ਹੱਸਦੇ ਕਹਿਣ ਲੱਗੇ, ਅੱਜ ਤੋਂ ਮੈਂ ਆਪਣੇ ਮਨ ਦੇ ਇਸ ਗਲਤ ਨਿਸ਼ਚੇ ਦਾ ਇਲਾਜ ਸ਼ੁਰੂ ਕੀਤਾ ਜੋ ਅਜੇ ਵੀ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਕਦੇ ਕਦੇ ਸਰੀਰ ਨੂੰ ਤੇ ਪੈਰਾਂ ਨੂੰ ਜਾਨਦਾਰ ਤੇ ਮਹਿਸੂਸ ਕਰਨ ਵਾਲੀ ਤੇ ਬਿਮਾਰ ਹੋ ਸਕਣ ਵਾਲੀ ਚੀਜ਼ ਸਮਝਦਾ। ਪੈਰ ਉੱਤੇ ਪਾਣੀ ਪਾਉਣ ਨਾਲ ਮੇਰਾ ਇਹ ਨਿਸ਼ਚਾ ਕਿ ਪੈਰ ਜਾਂ ਸਰੀਰ ਸਿਰਫ ਬੇਜਾਨ ਮਿੱਟੀ ਨੇ, ਇਹ ਪੱਕਾ ਹੋਵੇਗਾ ਤੇ ਪੈਰ ਛੇਤੀ ਰਾਜ਼ੀ ਹੋ ਜਾਏਗਾ। ਆਪ ਨੇ ਕੋਈ 1 ਮਹੀਨਾ ਪੈਰ ਉੱਤੇ ਸਵੇਰੇ ਪਾਣੀ ਦੀ ਬਾਲਟੀ ਪਾਉਣ ਦਾ ਕੰਮ ਜਾਰੀ ਰੱਖਿਆ। ਅਸੀਂ ਤੇ ਡਾਕਟਰ ਸਾਹਿਬ ਇਹ ਗੱਲ ਵੇਖ ਕੇ ਬੜੇ ਹੈਰਾਨ ਹੁੰਦੇ ਸਾਂ ਕਿ ਪੈਰ ਦੇ ਜ਼ਖਮਾਂ ਦੀ ਸਰਦਾਰ ਸਾਹਿਬ ਨੂੰ ਪੀੜ ਨਹੀਂ ਸੀ ਹੁੰਦੀ ਤੇ ਬਿਨਾਂ ਕਿਸੇ ਦਵਾਈ ਤੋਂ ਹੌਲੀ ਹੌਲੀ ਪੈਰ ਦੇ ਜ਼ਖਮ ਠੀਕ ਹੋਣ ਲੱਗ ਪਏ ਤੇ ਤਕਰੀਬਨ 1-1.5 ਮਹੀਨੇ ਮਗਰੋਂ ਪੈਰ ਬਿਲਕੁਲ ਰਾਜ਼ੀ ਹੋ ਗਿਆ। ਉਹ ਕਹਿੰਦੇ ਹੁੰਦੇ ਸਨ ਕਿ ਬਿਮਾਰੀ ਸਾਡੇ ਮਨ ਦੇ ਗਲਤ ਨਿਸ਼ਚਿਆਂ ਦਾ ਨਤੀਜਾ ਹੈ।
ਜੇ ਤੁਸੀਂ ਮਨ ਦੇ ਗਲਤ ਨਿਸ਼ਚਿਆਂ ਨੂੰ ਗੁਰਮਤਿ ਦੇ ਠੀਕ ਅਤੇ ਵਿਗਿਆਨਕ ਨਿਸ਼ਚਿਆਂ ਨਾਲ ਤਬਦੀਲ ਕਰ ਦਿਓ ਤਾਂ ਬਿਮਾਰੀ ਆਪਣੇ ਆਪ ਚਲੀ ਜਾਏਗੀ। ਸ੍ਰੀਮਾਨ ਸਰਦਾਰ ਸਾਹਿਬ ਜੀ ਗੁਰਬਾਣੀ ਦੇ ਨਿਰੇ ਪਾਠ ਨੂੰ ਗੁਰਸਿੱਖੀ ਨਹੀਂ ਸਨ ਮੰਨਦੇ ਤੇ ਗੁਰਬਾਣੀ ਵਿੱਚ ਦਿੱਤੇ ਉਪਦੇਸ਼ ਦੀ ਕਮਾਈ ਨੂੰ ਸਿੱਖੀ ਮੰਨਦੇ ਸਨ। ਉਹ ਕਹਿੰਦੇ ਸਨ ਕਿ ਜਿਸ ਨਿਸਬਤ ਵਿੱਚ ਗੁਰਬਾਣੀ ਦਾ ਉਪਦੇਸ਼ ਸਾਡੇ ਰੋਜ਼ਾਨਾ ਜੀਵਨ ਵਿੱਚ ਆਉਣਾ ਸ਼ੁਰੂ ਹੋ ਜਾਏਗਾ, ਅਸੀਂ ਉਸੇ ਪਰਸੈਂਟੇਜ ਦੇ ਹਿਸਾਬ ਨਾਲ ਹੀ ਸਿੱਖਾਂ। ਉਹਨਾਂ ਦਾ ਜ਼ਿਆਦਾ ਕਰਕੇ ਗੁਰਬਾਣੀ ਨਾਲ ਤਨ ਅਤੇ ਮਨ ਦੇ ਰੋਗ ਦੂਰ ਕਰਨ ਵੱਲ ਬਹੁਤ ਧਿਆਨ ਲੱਗਦਾ ਸੀ। ਉਹਨਾਂ ਦਾ ਖਿਆਲ ਸੀ ਬਈ ਜੇ ਸਰਬਰੋਕਾ ਔਖਦ ਨਾਮ ਦੀ ਕਮਾਈ ਕੀਤੀ ਜਾਵੇ ਤਾਂ ਤਨ ਅਤੇ ਮਨ ਦੇ ਸਭ ਰੋਗ ਦੂਰ ਹੋ ਸਕਦੇ ਨੇ ਤੇ ਸਾਡਾ ਵਾਹਿਗੁਰੂ ਜੀ ਵਿੱਚ ਦ੍ਰਿੜ ਅਤੇ ਡੂੰਘਾ ਵਿਸ਼ਵਾਸ ਪੈਦਾ ਹੋ ਸਕਦਾ ਹੈ। ਇਹ ਵੀ ਕਹਿੰਦੇ ਸਨ ਕਦੇ ਨਾਮ ਨੂੰ ਵੀ ਬੁਖਾਰ ਚੜ੍ਹ ਸਕਦਾ, ਮੇਰੇ ਅੰਦਰ ਨਾਮ ਦਾ ਨਿਵਾਸ ਹੈ ਤੇ ਮੈਨੂੰ ਬੁਖਾਰ ਨਹੀਂ ਚੜ੍ਹ ਸਕਦਾ। ਇੱਕ ਵਾਰ ਕਪੂਰਥਲੇ ਤੋਂ ਸਰਦਾਰ ਸਾਹਿਬ ਦੇ ਗੁਆਂਢੀ ਮਿੱਤਰ ਨੇ ਸਰਦਾਰ ਸਾਹਿਬ ਦੀਆਂ ਲੜਕੀਆਂ ਨੂੰ ਚਿੱਠੀਆਂ ਪਾਈਆਂ ਕਿ ਤੁਸੀਂ ਜਲਦੀ ਆਓ। ਸਰਦਾਰ ਸਾਹਿਬ ਭਾਵੇਂ ਦੱਸਦੇ ਨਹੀਂ ਪਰ ਹੱਥ ਲਾਇਆ ਉਹਨਾਂ ਦਾ ਸਰੀਰ ਬੜਾ ਗਰਮ ਪ੍ਰਤੀਤ ਹੁੰਦਾ ਹੈ। ਇਹ ਖਬਰ ਸੁਣ ਕੇ ਸਰਦਾਰ ਸਾਹਿਬ ਦੀਆਂ ਦੋ ਲੜਕੀਆਂ ਕਪੂਰਥਲੇ ਪਹੁੰਚ ਗਈਆਂ। ਜਦੋਂ ਸਰਦਾਰ ਸਾਹਿਬ ਨੂੰ ਪਤਾ ਲੱਗਾ ਕਿ ਲੜਕੀਆਂ ਉਹਨਾਂ ਦੀ ਬਿਮਾਰੀ ਦੀ ਖਬਰ ਸੁਣ ਕੇ ਆਈਆਂ ਨੇ ਤਾਂ ਉਹ ਬੜੇ ਨਾਰਾਜ਼ ਹੋਏ ਕਿ ਤੁਸੀਂ ਕਿਉਂ ਆਈਆਂ ਜੇ, ਕਿ ਤੁਸੀਂ ਮੈਨੂੰ ਇਕੱਲਿਆਂ ਸਮਝਿਆ, ਕਿ ਮੇਰੇ ਨਾਲ ਮੇਰੇ ਵਾਹਿਗੁਰੂ ਜੀ ਨਹੀਂ ਸਨ, ਤੁਸੀਂ ਡਾਕਟਰ ਹੋ, ਮੇਰੇ ਕੋਲ ਡਾਕਟਰਾਂ ਦਾ ਵੀ ਵੱਡਾ ਡਾਕਟਰ ਵਾਹਿਗੁਰੂ ਹਰ ਵੇਲੇ ਮੌਜੂਦ ਹੈ। ਆਖਣ ਲੱਗੇ ਮੈਂ ਤੇ ਖੁਸ਼ ਹਾਂ ਕਿ ਮੈਨੂੰ ਬੁਖਾਰ ਚੜਿਆ ਕਿਉਂਕਿ ਹੁਣ ਮੈਨੂੰ ਵਾਹਿਗੁਰੂ ਜੀ ਦੀ ਮਹਾਨ ਸ਼ਕਤੀ ਨੂੰ ਵਰਤਣ ਤੇ ਅਜ਼ਮਾਉਣ ਦਾ ਅਦੁੱਤੀ ਮੌਕਾ ਮਿਲਿਆ। ਸਰਦਾਰ ਸਾਹਿਬ ਨੂੰ ਟਾਈਫਾਇਡ ਦਾ ਬੁਖਾਰ ਸੀ ਜੋ 11 ਦਿਨ ਲਗਾਤਾਰ ਚੜਿਆ, ਪਰ ਇਸ ਸਾਰੇ ਸਮੇਂ ਵਿੱਚ ਸਰਦਾਰ ਸਾਹਿਬ ਰਾਤ ਦੇ ਰੂਟੀਨ ਦੇ ਮੁਤਾਬਕ ਕੁਝ ਘੰਟੇ ਤੇ ਦਿਨੇ ਰੂਟੀਨ ਮੁਤਾਬਕ ਦੁਪਹਿਰ ਦਾ ਖਾਣਾ ਖਾ ਕੇ ਇੱਕ ਘੰਟਾ ਬਿਸਤਰੇ ਉੱਤੇ ਲੇਟਣ ਤੋਂ ਸਿਵਾ ਬੁਖਾਰ ਦੀ ਹਾਲਤ ਵਿੱਚ ਵੀ ਕਦੇ ਲੰਮੇ ਨਹੀਂ ਸਨ ਪਏ। ਸਾਰੀ ਬਿਮਾਰੀ ਵਿੱਚ ਉਹਨਾਂ ਨੇ ਕੋਈ ਪਰਹੇਜ਼ ਨਾ ਕੀਤਾ, ਕੋਈ ਦਵਾਈ ਨਹੀਂ ਖਾਧੀ, ਕਿਸੇ ਡਾਕਟਰ ਦੀ ਸਲਾਹ ਨਹੀਂ ਲਈ। ਸਾਰਾ ਦਿਨ ਗੁਰਬਾਣੀ ਦੇ ਨੋਟ ਤੇ ਕ੍ਰਿਸਚੀਅਨ ਸਾਇੰਸ ਦੀਆਂ ਕਿਤਾਬਾਂ ਪੜ੍ਹ ਕੇ ਆਨੰਦ ਮਾਣਦੇ ਤੇ ਟਹਿਲਦੇ ਰਹਿੰਦੇ। 11 ਦਿਨਾਂ ਬਾਅਦ ਪਸੀਨਾ ਆ ਕੇ ਬੁਖਾਰ ਆਪ ਹੀ ਉਤਰ ਗਿਆ। ਉਹਨਾਂ ਨੇ ਲੜਕੀਆਂ ਨੂੰ ਪੁੱਛਿਆ ਕਿ ਤੁਹਾਨੂੰ ਕਿਸ ਨੇ ਲਿਖਿਆ ਸੀ ਕਿ ਮੈਂ ਬਿਮਾਰ ਹਾਂ ਤੇ ਤੁਸੀਂ ਆਓ? ਪਰ ਜਿਸ ਹਮਦਰਦ ਨੇ ਲੜਕੀਆਂ ਨੂੰ ਚਿੱਠੀ ਲਿਖੀ ਸੀ ਉਸਨੇ ਨਾਲ ਹੀ ਕਹਿ ਦਿੱਤਾ ਸੀ ਤੁਸੀਂ ਸਰਦਾਰ ਸਾਹਿਬ ਨੂੰ ਮੇਰੇ ਬਾਰੇ ਨਾ ਦੱਸਣਾ, ਨਹੀਂ ਤਾਂ ਉਹ ਮੇਰੇ ਨਾਲ ਬਹੁਤ ਨਾਰਾਜ਼ ਹੋਣਗੇ। ਇਸ ਕਰਕੇ ਲੜਕੀਆਂ ਕਿਸੇ ਦਾ ਨਾਮ ਨਾ ਦੱਸਦੀਆਂ ਤੇ ਸਰਦਾਰ ਜੀ ਰੋਜ਼ ਪੁੱਛਦੇ ਬਈ ਤੁਹਾਨੂੰ ਚਿੱਠੀ ਕਿਸਨੇ ਪਾਈ ਸੀ? ਅਖੀਰ ਜਿਸ ਹਮਦਰਦ ਪੰਡਿਤ ਨੇ ਚਿੱਠੀ ਪਾਈ ਸੀ ਉਸਨੇ ਆਪ ਹੀ ਸਰਦਾਰ ਸਾਹਿਬ ਤੋਂ ਮੁਆਫ਼ੀ ਮੰਗੀ ਕਿ ਮੈਂ ਨਹੀਂ ਸਾਂ ਜਾਣਦਾ ਕਿ ਤੁਸੀਂ ਮੇਰੇ ਚਿੱਠੀ ਲਿਖਣ ਤੋਂ ਇੰਨੇ ਨਾਰਾਜ਼ ਹੋਵੋਗੇ। ਆਪਨੇ ਪੰਡਿਤ ਜੀ ਨੂੰ ਹੱਸ ਕੇ ਆਖਿਆ ਕਿ ਪੰਡਿਤ ਜੀ, ਸ਼ਾਸਤਰਾਂ ਵਿੱਚ ਤੇ ਬ੍ਰਹਮ ਨੂੰ ਸਰਵ ਵਿਆਪਕ ਤੇ ਸਰਵ ਸ਼ਕਤੀਮਾਨ ਲਿਖਿਆ, ਫਿਰ ਤੁਸੀਂ ਮੈਨੂੰ ਇਕੱਲਿਆਂ ਸਮਝ ਕੇ ਮੇਰੀਆਂ ਲੜਕੀਆਂ ਨੂੰ ਬੁਲਾ ਕੇ ਇਹਨਾਂ ਨੂੰ ਕਿਉਂ ਤਕਲੀਫ ਦਿੱਤੀ? ਭਾਵ ਸਰਦਾਰ ਸਾਹਿਬ ਹਰ ਹਾਲ ਵਿੱਚ ਵਾਹਿਗੁਰੂ ਨੂੰ ਅੰਗ ਸੰਗ ਸਮਝਦੇ ਸਨ। ਸਰਦਾਰ ਸਾਹਿਬ ਜੀ ਨੂੰ ਉਹਨਾਂ ਦੀ ਜ਼ਿੰਦਗੀ ਦੇ ਆਖਰੀ 20 ਸਾਲਾਂ ਵਿੱਚ ਆ ਇੱਕੋ ਵਾਰੀ 1957 ਵਿੱਚ ਬੁਖਾਰ ਚੜਿਆ ਜੋ ਉਹਨਾਂ ਨੇ ਨਾਮ ਦੀ ਸ਼ਕਤੀ ਨਾਲ ਰਾਜ਼ੀ ਕੀਤਾ। ਕਪੂਰਥਲੇ ਵਿੱਚ ਆਪ ਦੇ ਕੋਲ ਗਲੀ ਮੁਹੱਲੇ ਦੇ ਲੋਕ ਆਪਣੇ ਬਿਮਾਰ ਬੱਚਿਆਂ ਨੂੰ ਲੈ ਕੇ ਆਉਂਦੇ ਤੇ ਆਖਦੇ ਇਸ ਬੱਚੇ ਨੂੰ ਇਹ ਬਿਮਾਰੀ ਹੈ,
ਤਾਂ ਸਰਦਾਰ ਸਾਹਿਬ ਬੱਚੇ ਦੇ ਸਿਰ ਤੇ ਹੱਥ ਫੇਰ ਕੇ ਪਿਆਰ ਨਾਲ ਅੱਗੋਂ ਕਹਿੰਦੇ, ਨਹੀਂ, ਇਸ ਬੱਚੇ ਵਿੱਚ ਸਿਵਾਏ ਵਾਹਿਗੁਰੂ ਦੇ ਹੋਰ ਕੁਝ ਨਹੀਂ। ਬਿਮਾਰੀ ਕੋਈ ਚੀਜ਼ ਨਹੀਂ, ਇਹ ਤਾਂ ਰਾਜ਼ੀ ਹੈ। ਮੁਹੱਲੇ ਦੇ ਬਹੁਤ ਸਾਰੇ ਬੱਚੇ ਇਸੇ ਤਰ੍ਹਾਂ ਰਾਜ਼ੀ ਹੋ ਜਾਂਦੇ। ਇੱਕ ਵਾਰ ਸਰਦਾਰ ਸਾਹਿਬ ਦੀ ਛੋਟੀ ਲੜਕੀ ਜੱਬਲਪੁਰ ਵਿਖੇ ਬੁਖਾਰ ਨਾਲ ਸਖ਼ਤ ਬਿਮਾਰ ਹੋ ਗਈ ਅਤੇ ਆਪ ਨੂੰ ਟੈਲੀਗ੍ਰਾਮ ਭੇਜ ਕੇ ਬੁਲਾਇਆ ਗਿਆ। ਸਰਦਾਰ ਸਾਹਿਬ ਜੱਬਲਪੁਰ ਪਹੁੰਚੇ ਤੇ ਜਾਂਦਿਆਂ ਸਾਰ ਆਪਣੀ ਲੜਕੀ ਨੂੰ ਕਹਿਣ ਲੱਗੇ, ਤੈਨੂੰ ਮੇਰੀ ਧੀ ਹੋ ਕੇ ਵੀ ਅਜੇ ਪਤਾ ਨਹੀਂ ਲੱਗਿਆ ਕਿ ਸਾਡੇ ਅੰਦਰ ਸਿਵਾਏ ਵਾਹਿਗੁਰੂ ਦੇ ਹੋਰ ਕੁਝ ਨਹੀਂ ਹੁੰਦਾ। ਜਿੱਥੇ ਕੇਵਲ ਵਾਹਿਗੁਰੂ ਹੀ ਹੋਵੇ, ਉੱਥੇ ਵਾਹਿਗੁਰੂ ਦੇ ਉਲਟ ਬਿਮਾਰੀ ਕਿਵੇਂ ਰਹਿ ਸਕਦੀ ਹੈ? ਉਸ ਬੱਚੀ ਦਾ ਬੁਖਾਰ ਉਸੇ ਦਿਨ ਉਤਰ ਗਿਆ ਤੇ ਤੀਸਰੇ ਦਿਨ ਹੀ ਉਹ ਸਰਦਾਰ ਸਾਹਿਬ ਨਾਲ ਟ੍ਰੇਨ ਦਾ ਲੰਬਾ ਸਫ਼ਰ ਕਰਕੇ ਕਪੂਰਥਲੇ ਆ ਗਈ। ਸਰਦਾਰ ਸਾਹਿਬ ਦੀ ਮਹਾਨ ਸ਼ਖਸੀਅਤ ਦਾ ਪ੍ਰਭਾਵ ਹਰ ਬੰਦੇ ਉੱਤੇ ਪੈਂਦਾ। ਜਿਹੜਾ ਵੀ ਉਹਨਾਂ ਨੂੰ ਮਿਲਦਾ, ਉਸ ਉੱਤੇ ਇਹ ਪ੍ਰਭਾਵ ਸਦਾ ਲਈ ਅਸਰ ਕਰ ਦਿੰਦਾ ਸੀ। ਉਹਨਾਂ ਨੂੰ ਆਤਮ ਸਾਇੰਸ ਲਹਿਰ ਦੇ ਪਾਠਕ ਦੂਰੋਂ ਦੂਰੋਂ ਵਿਦੇਸ਼ਾਂ ਤੋਂ ਵੀ ਮਿਲਣ ਲਈ ਉਚੇਚਾ ਆਉਂਦੇ ਸਨ। ਜਿਹੜਾ ਵੀ ਸਰਦਾਰ ਸਾਹਿਬ ਨਾਲ ਗੱਲਬਾਤ ਕਰਦਾ, ਉਸ ਉੱਤੇ ਇੱਕ ਅਜੀਬ ਅਸਰ ਹੁੰਦਾ। ਇਹੋ ਜਿਹੇ ਸੈਂਕੜੇ ਗੁਰਸਿੱਖ ਭੈਣ ਭਰਾ ਨੇ ਜੋ ਦੁੱਖ ਤਕਲੀਫ ਪਰੇਸ਼ਾਨੀ ਵਿੱਚ ਸਰਦਾਰ ਸਾਹਿਬ ਕੋਲ ਆਏ ਤੇ ਉਹਨਾਂ ਦੀ ਚੜ੍ਹਦੀਆਂ ਕਲਾਂ ਦੇ ਬਚਨ ਸੁਣ ਕੇ ਸ਼ਾਂਤ, ਧੀਰਜਵਾਨ ਤੇ ਉਤਸ਼ਾਹ ਭਰਪੂਰ ਹੋ ਕੇ ਗਏ। ਬਹੁਤ ਲੋਕ ਐਸੇ ਨੇ ਜਿਨ੍ਹਾਂ ਨੂੰ ਸਰਦਾਰ ਸਾਹਿਬ ਨੇ ਸਿਰਫ ਚਿੱਠੀਆਂ ਰਾਹੀਂ ਬਿਮਾਰੀ ਤੋਂ ਰਾਜ਼ੀ ਕੀਤਾ ਅਤੇ ਤਕਲੀਫਾਂ ਮੁਸੀਬਤਾਂ ਤੋਂ ਆਜ਼ਾਦ ਕਰ ਦਿੱਤਾ। ਆਪ ਹਰ ਰੋਜ਼ ਇੱਕ ਨਿਯਤ ਸਮੇਂ ਉੱਤੇ ਕੁਝ ਸਮਾਂ ਬੈਠ ਕੇ ਬਿਮਾਰ, ਪਰੇਸ਼ਾਨ ਅਤੇ ਦੁਖੀ ਸਤਸੰਗੀਆਂ ਵਾਸਤੇ ਅਰਦਾਸ ਕਰਿਆ ਕਰਦੇ ਸਨ। ਮਾੜੇ ਲੋਕਾਂ ਉੱਤੇ ਵੀ ਆਪ ਦੀ ਪਵਿੱਤਰ ਤੇ ਨਿਰਭੈ ਸ਼ਖਸੀਅਤ ਦਾ ਬੜਾ ਪ੍ਰਭਾਵ ਪੈਂਦਾ ਸੀ। ਇੱਕ ਵਾਰ ਕਲਕੱਤੇ ਮੇਰੇ ਕੋਲ ਆਏ ਹੋਏ ਸਨ। ਸਾਡੇ ਨੌਕਰ ਨੇ ਸੋਨੇ ਦੇ ਕੁਝ ਜੇਵਰ ਚੁਰਾ ਲਏ। ਸਾਰਿਆਂ ਨੂੰ ਉਸ ਉੱਤੇ ਸ਼ੱਕ ਸੀ, ਪਰ ਉਹ ਬੜਾ ਪੱਕਾ ਨਿਕਲਿਆ, ਮੰਨਦਾ ਹੀ ਨਹੀਂ ਸੀ। ਅਸੀਂ ਉਸ ਨੂੰ ਬਥੇਰਾ ਡਰਾਇਆ, ਧਮਕਾਇਆ ਤੇ ਪੁਲਿਸ ਦਾ ਵੀ ਡਰਾਵਾ ਦਿੱਤਾ, ਪਰ ਉਹ ਬਿਲਕੁਲ ਨਾ ਮੰਨਿਆ। ਜਦੋਂ ਸਰਦਾਰ ਸਾਹਿਬ ਨੂੰ ਪਤਾ ਲੱਗਾ ਕਿ ਮਾਮਲਾ ਪੁਲਿਸ ਤੱਕ ਜਾ ਰਿਹਾ, ਤਾਂ ਆਖਣ ਲੱਗੇ, ਤੁਸੀਂ ਇਸ ਤਰ੍ਹਾਂ ਕਰਨ ਤੋਂ ਪਹਿਲਾਂ ਇਹਨੂੰ ਮੇਰੇ ਕੋਲ ਲਿਆਓ। ਅਸੀਂ ਉਸ ਨੌਕਰ ਨੂੰ ਸਰਦਾਰ ਸਾਹਿਬ ਦੇ ਕਮਰੇ ਵਿੱਚ ਭੇਜਿਆ। ਆਪ ਉਸ ਨਾਲ ਕੋਈ ਅੱਧਾ ਘੰਟਾ ਗੱਲਾਂ ਬਾਤਾਂ ਕਰਦੇ ਰਹੇ, ਉਪਰੰਤ ਦਰਵਾਜ਼ਾ ਖੋਲ੍ਹ ਕੇ ਸਾਨੂੰ ਬੁਲਾ ਕੇ ਕਹਿਣ ਲੱਗੇ, ਤੁਹਾਨੂੰ ਇਹ ਜ਼ੇਵਰ ਲਿਆ ਦਿੰਦਾ, ਪਰ ਤੁਸੀਂ ਇਸ ਨੂੰ ਨਾ ਤੇ ਨਾਰਾਜ਼ ਹੋਣਾ ਤੇ ਨਾ ਹੀ ਨੌਕਰੀ ਤੋਂ ਜਵਾਬ ਦੇਣਾ। ਅਸੀਂ ਬੜੇ ਹੈਰਾਨ ਹੋਏ ਜਦੋਂ ਉਸ ਨੌਕਰ ਨੇ ਜ਼ੇਵਰ ਲਿਆ ਕੇ ਸਾਡੇ ਹਵਾਲੇ ਕਰ ਦਿੱਤੇ। ਉਹ ਨੌਕਰ ਸਾਡੇ ਪਾਸ ਬਾਅਦ ਵਿੱਚ ਕਿੰਨਾ ਚਿਰ ਨੌਕਰੀ ਕਰਦਾ ਰਿਹਾ। ਖਾਣ ਪੀਣ ਤੇ ਪਹਿਨਣ ਸੰਬੰਧੀ ਸਰਦਾਰ ਸਾਹਿਬ ਗੁਰੂ ਨਾਨਕ ਦੇ ਇਹਨਾਂ ਬਚਨਾਂ ਉੱਤੇ ਪੂਰਨ ਵਿਸ਼ਵਾਸ ਕਰਦੇ ਸਨ ਅਤੇ ਰੋਜ਼ਾਨਾ ਜੀਵਨ ਵਿੱਚ ਇਹਨਾਂ ਬਚਨਾਂ ਉੱਤੇ ਪੂਰਾ ਅਮਲ ਕਰਦੇ ਸਨ। ਬਾਬਾ, ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਧ ਹੈ ਤਨ ਪੀੜੀ ਹੈ, ਮਨ ਮੈਂ ਚੱਲੈ ਵਿਕਾਰ। ਤਕਰੀਬਨ 75 ਸਾਲ ਦੀ ਉਮਰ ਤੱਕ ਸਰਦਾਰ ਸਾਹਿਬ ਹਫ਼ਤੇ ਵਿੱਚ ਇੱਕ ਜਾਂ ਦੋ ਵਾਰ ਘਰ ਵਿੱਚ ਬਣਿਆ ਮਾਸ ਛਕਦੇ ਰਹੇ, ਪਰ ਉਸ ਤੋਂ ਬਾਅਦ ਉਹਨਾਂ ਨੇ ਮਾਸ ਖਾਣਾ ਛੱਡ ਦਿੱਤਾ। ਉਹਨਾਂ ਦੇ ਖਿਆਲ ਵਿੱਚ ਭਾਵੇਂ ਸਬਜ਼ੀਆਂ, ਫਲਾਂ, ਦਾਲਾਂ, ਚੌਲ ਤੇ ਪਾਣੀ ਵਿੱਚ ਵੀ ਜਾਨ ਹੈ, ਪਰ ਮਾਸ ਕੋਈ ਚੰਗੀ ਜਾਂ ਪਵਿੱਤਰ ਖੁਰਾਕ ਨਹੀਂ। ਇਸ ਕਰਕੇ ਜੀਵਨ ਦੇ ਆਖਰੀ 9 ਸਾਲਾਂ ਵਿੱਚ ਉਹਨਾਂ ਨੇ ਮਾਸ ਦੀ ਵਰਤੋਂ ਨਹੀਂ ਕੀਤੀ। ਸਰਦਾਰ ਸਾਹਿਬ ਆਮ ਖੁਰਾਕ ਸਬਜ਼ੀ ਅਤੇ ਰੋਟੀ ਦੇ ਸ਼ੌਕੀਨ ਸਨ। ਦੁੱਧ ਤੇ ਫਲ ਘੱਟ ਵਰਤਦੇ ਸਨ, ਪਰ ਆਪ ਆਪਣੀ ਕਿਸੇ ਆਦਤ ਤੋਂ ਮਜਬੂਰ ਨਹੀਂ ਸਨ।
ਸਾਲ ਵਿੱਚ 8-9 ਮਹੀਨੇ ਪਹਿਲਾਂ ਆਪਣੇ ਲਾਹੌਰ ਵਾਲੇ ਤੇ ਬਾਅਦ ਵਿੱਚ ਆਪਣੇ ਕਪੂਰਥਲੇ ਵਾਲੇ ਮਕਾਨ ਵਿੱਚ ਹੀ ਰਹਿੰਦੇ ਸਨ ਤੇ 2-3 ਮਹੀਨੇ ਹਰ ਸਾਲ ਆਪਣੇ ਬੱਚਿਆਂ ਨੂੰ ਮਿਲਣ ਲਈ ਚਲੇ ਜਾਂਦੇ ਸਨ। ਉਹ ਜਿੱਥੇ ਵੀ ਜਾਂਦੇ ਉੱਥੇ ਖਾਣੇ ਦਾ ਜਿਹੜਾ ਵੀ ਤਰੀਕਾ ਜਾਂ ਸਮਾਂ ਨੀਅਤ ਹੋਵੇ ਉਸ ਅਨੁਸਾਰ ਹੀ ਪ੍ਰੋਗਰਾਮ ਬਣਾ ਲੈਂਦੇ। ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ ਸੀ ਇਹ ਗੱਲ ਜਾਣ ਕੇ ਕਿ ਜਿੱਥੇ ਉਹ ਗਏ ਨੇ ਉਸ ਘਰ ਦੇ ਰੋਜ਼ਾਨਾ ਪ੍ਰੋਗਰਾਮ ਵਿੱਚ ਉਹਨਾਂ ਦੇ ਜਾਣ ਕਰਕੇ ਕੋਈ ਤਕਲੀਫ ਨਹੀਂ ਹੋਈ। ਉਹਨਾਂ ਨੂੰ ਕਪੂਰਥਲੇ ਸਵੇਰੇ 10 ਵਜੇ ਤੇ ਰਾਤੀ 8 ਵਜੇ ਖਾਣਾ ਖਾਣ ਦੀ ਆਦਤ ਸੀ, ਪਰ ਕਲਕੱਤੇ ਆ ਕੇ ਉਹ ਘਰ ਵਾਲਿਆਂ ਨਾਲ ਜ਼ੋਰ ਦੇ ਕੇ ਵੀ ਲੰਚ ਦੁਪਹਿਰੇ 1:30 ਵਜੇ ਤੇ ਰਾਤ ਦਾ ਖਾਣਾ 9:30 ਵਜੇ ਖਾਂਦੇ। ਉਹ ਹਮੇਸ਼ਾ ਇੱਕ ਤਕੜੇ ਜਵਾਨ ਆਦਮੀ ਜਿੰਨਾ ਖਾਣਾ ਖਾਂਦੇ ਸਨ ਤੇ ਜਵਾਨਾਂ ਤੋਂ ਵੀ ਵੱਧ ਆਸਾਨੀ ਨਾਲ ਖਾਣੇ ਨੂੰ ਹਜ਼ਮ ਕਰ ਲੈਂਦੇ ਸਨ। ਖਾਣਾ ਖਾਣ ਅਤੇ ਹਜ਼ਮ ਕਰਨ ਸੰਬੰਧੀ ਉਹਨਾਂ ਦਾ ਇੱਕ ਅਜੀਬ ਨਿਸ਼ਚਾ ਸੀ। ਆਪ ਦੇ ਯਕੀਨ ਅਨੁਸਾਰ ਖਾਣੇ ਨੂੰ ਮੇਦੇ ਵਿੱਚ ਅਸੀਂ ਹਜ਼ਮ ਨਹੀਂ ਕਰਦੇ, ਹਜ਼ਮ ਕਰਨ ਵਾਲੀ ਵਾਹਿਗੁਰੂ ਦੀ ਬੇਅੰਤ ਸ਼ਕਤੀ ਹੁੰਦੀ ਹੈ। ਆਦਮੀ ਕੋਈ ਵੀ ਖਾਣਾ ਹਜ਼ਮ ਕਰਨਾ ਨਹੀਂ ਜਾਣਦਾ, ਹਰ ਆਦਮੀ ਸਿਰਫ ਖਾਣਾ ਹੀ ਜਾਣਦਾ। ਖਾਣ ਮਗਰੋਂ ਖਾਣੇ ਨੂੰ ਹਜ਼ਮ ਕਰਨ ਦੀ ਸ਼ਕਤੀ ਵਾਹਿਗੁਰੂ ਦੀ ਮਹਾਨ ਸ਼ਕਤੀ ਕਾਰਜ ਕਰਦੀ। ਇਸ ਨਿਸ਼ਚੇ ਅਨੁਸਾਰ ਜੋ ਕੁਝ ਵੀ ਤਿਆਰ ਹੋ ਕੇ ਖਾਣੇ ਦੀ ਮੇਜ਼ 'ਤੇ ਆ ਜਾਂਦਾ, ਸਰਦਾਰ ਸਾਹਿਬ ਉਸ ਨੂੰ ਵਾਹਿਗੁਰੂ ਜੀ ਤੋਂ ਆਇਆ ਜਾਣ ਕੇ ਜਿਤਨਾ ਦਿਲ ਕਰਦਾ ਸਵਾਦ ਲੈ ਕੇ ਖਾਂਦੇ। ਆਪ ਖਾਣੇ ਦੇ ਵਕਤ ਆਮ ਤੌਰ 'ਤੇ ਇਹ ਸ਼ਬਦ ਪੜ੍ਹਦੇ ਸਨ ਅਤੇ ਸਾਨੂੰ ਸੁਣਾਉਂਦੇ ਸਨ, ਆਪੇ ਧਰਤੀ ਆਪੇ ਹੈ ਰਾਹਕ, ਆਪ ਜਮਾਏ ਪੀਸਾ ਵੈ, ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਆਪ ਦਾ ਇਹ ਵੀ ਨਿਸ਼ਚਾ ਸੀ ਕਿ ਸੱਚਖੰਡ ਤੋਂ ਖਾਣਾ ਨਾਮ ਅਭਿਆਸੀ ਲਈ ਆਉਂਦਾ ਤੇ ਉਸ ਵਿੱਚ ਸਦਾ ਹੀ ਇੱਕੋ ਜਿਹਾ ਇਲਾਹੀ ਸਵਾਦ ਹੁੰਦਾ। ਉਹ ਕਹਿੰਦੇ ਸਨ ਕਿ ਭਾਵੇਂ ਇੱਕ ਦਾਲ ਨਾਲ ਖਾਣਾ ਹੋਵੇ ਤੇ ਭਾਵੇਂ 36 ਪ੍ਰਕਾਰ ਦੇ ਭੋਜਨ ਹੋਣ, ਨਾਮ ਅਭਿਆਸੀ ਨੂੰ ਇਹਨਾਂ ਸਭ ਵਿੱਚੋਂ ਇੱਕੋ ਜਿਹਾ ਅੰਮ੍ਰਿਤ ਵਾਲਾ ਸਵਾਦ ਆਉਂਦਾ ਤੇ ਐਸਾ ਖਾਣਾ ਹੀ ਗੁਣਕਾਰੀ ਹੁੰਦਾ। ਉਹਨਾਂ ਦਾ ਖਾਣੇ ਸੰਬੰਧੀ ਇੱਕ ਹੋਰ ਵੀ ਨਿਸ਼ਚਾ ਸੀ ਕਿ ਤਨ ਅਤੇ ਮਨ ਦੀਆਂ ਸਭ ਸ਼ਕਤੀਆਂ ਨਾਮ ਜਪਣ ਵਾਲੇ ਗੁਰਮੁਖ ਨੂੰ ਆਪਣੇ ਖਾਣੇ ਵਿੱਚੋਂ ਨਹੀਂ ਸਗੋਂ ਆਪਣੇ ਅੰਦਰੋਂ ਵਾਹਿਗੁਰੂ ਜੀ ਵਿੱਚੋਂ ਸਿੱਧੀਆਂ ਮਿਲਦੀਆਂ ਨੇ। ਇਸ ਲਈ ਉਹ ਖਾਣੇ ਦੇ ਬਾਰੇ ਵਿੱਚ ਕਦੇ ਵੀ ਕਿਸੇ ਕਿਸਮ ਦਾ ਪਰਹੇਜ਼ ਨਹੀਂ ਸਨ ਕਰਦੇ। ਇਨਸਾਨੀ ਨਿਸ਼ਚੇ ਅਨੁਸਾਰ ਸਭ ਗਰਮ ਸਰਦ ਵਾਈਵਾਦੀ ਖਾਣਿਆਂ ਨੂੰ ਸਤਨਾਮ ਸ੍ਰੀ ਵਾਹਿਗੁਰੂ ਜੀ ਆ ਕੇ ਬਿਨਾਂ ਕਿਸੇ ਭੈ ਜਾਂ ਭਰਮ ਦੇ ਖਾ ਜਾਂਦੇ ਸਨ। ਆਪ ਆਪਣਾ ਖਾਣਾ ਕਿਸੇ ਤਨ ਜਾਂ ਮਨ ਦੀ ਸ਼ਕਤੀ ਪ੍ਰਾਪਤ ਕਰਨ ਵਾਸਤੇ ਨਹੀਂ ਸਨ ਖਾਂਦੇ, ਸਗੋਂ ਇਲਾਹੀ ਸਵਾਦ ਮੰਨਣ ਵਾਸਤੇ ਵਾਹਿਗੁਰੂ ਦਾ ਸ਼ੁਕਰ ਕਰਨ ਵਾਸਤੇ ਖਾਂਦੇ ਸਨ। ਸਰਦਾਰ ਸਾਹਿਬ ਦੀ ਸਰੀਰਕ ਸਿਹਤ ਨੌਕਰੀ ਤੋਂ ਰਿਟਾਇਰ ਹੋਣ ਤੱਕ ਬਹੁਤ ਖਰਾਬ ਰਹਿੰਦੀ ਸੀ। ਉਹਨਾਂ ਨੂੰ ਜਵਾਨੀ ਵੇਲੇ ਪੇਟ ਦਰਦ ਅਤੇ ਮਰੋੜਾਂ ਦੀ ਸ਼ਿਕਾਇਤ ਕਈ ਸਾਲ ਤੱਕ ਰਹੀ। ਫਿਰ ਆਪ ਨੂੰ ਬਵਾਸੀਰ ਤੇ ਜੋੜਾਂ ਦੀ ਦਰਦ ਦੀ ਬਿਮਾਰੀ ਤੇ ਹਮੇਸ਼ਾ ਹੀ ਬਹੁਤ ਤੰਗ ਕਰਦੀ ਸੀ। ਉਹਨਾਂ ਦਾ ਸਰੀਰ ਹਮੇਸ਼ਾ ਬਹੁਤ ਕਮਜ਼ੋਰ ਤੇ ਪਤਲਾ ਹੁੰਦਾ ਸੀ। ਨੌਕਰੀ ਤੋਂ ਰਿਟਾਇਰ ਹੋ ਕੇ ਸਰਦਾਰ ਸਾਹਿਬ ਦੇ ਵਾਹਿਗੁਰੂ ਜੀ ਦੀ ਸ਼ਰਨ ਆਉਣ ਦਾ ਵੱਡਾ ਕਾਰਨ ਇਹ ਸੀ ਕਿ ਆਪ ਸਰੀਰਕ ਅਰੋਗਤਾ ਤੋਂ ਇਨਸਾਨੀ ਇਲਾਜ ਤੋਂ ਬਹੁਤ ਤੰਗ ਆਏ ਹੋਏ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਦਾਅਵਾ ਕਿ ਸਰਬ ਰੋਗ ਕਾ ਔਖਦ ਨਾਮ ਸਰਦਾਰ ਸਾਹਿਬ ਵਾਸਤੇ ਪਹਿਲੋਂ ਪਹਿਲ ਬੜਾ ਅਜੀਬ ਅਤੇ ਨਿਰਾਲਾ ਦਾਅਵਾ ਸੀ। ਆਪ ਇਸ ਦਾਅਵੇ ਦੀ ਪੂਰੀ ਲਗਾਤਾਰ ਅਤੇ ਖਾਸ ਦਿਲਚਸਪੀ ਨਾਲ ਖੋਜ ਕਰਨੀ ਚਾਹੁੰਦੇ ਸਨ ਤੇ ਇਸ ਅੰਦਰ ਲੁਕੀ ਵਿਗਿਆਨਕ ਸੱਚਾਈ ਨੂੰ ਹਾਸਲ ਕਰਨਾ ਚਾਹੁੰਦੇ ਸਨ। ਸਰਦਾਰ ਸਾਹਿਬ ਦੀ ਸਰੀਰਕ ਜ਼ਿੰਦਗੀ ਦੇ ਪਿਛਲੇ 20-25 ਸਾਲ ਇਸ ਤਜਰਬੇ ਨੂੰ ਪੂਰੀ ਸਫਲਤਾ ਨਾਲ ਹਾਸਲ ਕਰਨ ਵਿੱਚ ਗੁਜ਼ਰੇ।
ਤੇ ਜੋ ਸਫਲਤਾ ਵਾਹਿਗੁਰੂ ਜੀ ਨੇ ਆਪ ਨੂੰ ਬਖਸ਼ਿਸ਼ ਕੀਤੀ ਉਹ ਐਸੀ ਸ਼ਾਨਦਾਰ ਸੀ ਕਿ ਇਸ ਵੇਲੇ ਹਜ਼ਾਰਾਂ ਸਿੱਖ ਪਰਿਵਾਰਾਂ ਵਿੱਚ ਵਾਹਿਗੁਰੂ ਜੀ ਦੇ ਗਿਆਨ ਅਤੇ ਨਾਮ ਨਾਲ ਤਨ ਤੇ ਮਨ ਦੀਆਂ ਬਿਮਾਰੀਆਂ ਨੂੰ ਰਾਜ਼ੀ ਕਰਨ ਦਾ ਰਿਵਾਜ਼ ਬਣ ਗਿਆ। ਉਹਨਾਂ ਨੂੰ 56 ਸਾਲ ਦੀ ਉਮਰ ਤੱਕ ਗੁਰਮੁਖੀ ਲਿਖਣੀ ਨਹੀਂ ਸੀ ਆਉਂਦੀ, ਪਰ ਜਦੋਂ ਉਹਨਾਂ ਨੂੰ ਆਤਮਿਕ ਖੋਜ ਦੀ ਦਿਲਚਸਪੀ ਵਧੀ ਤਾਂ ਉਹਨਾਂ ਨੇ ਗੁਰਮੁਖੀ ਲਿਖਣੀ ਸਿੱਖੀ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਨੋਟ ਲੈਣੇ ਸ਼ੁਰੂ ਕੀਤੇ। ਹੌਲੀ ਹੌਲੀ ਉਹਨਾਂ ਨੇ ਗੁਰਮੁਖੀ ਵਿੱਚ ਲੇਖ ਲਿਖਣੇ ਸ਼ੁਰੂ ਕੀਤੇ। ਉਹਨਾਂ ਦੇ ਅੰਗਰੇਜ਼ੀ ਤੇ ਗੁਰਮੁਖੀ ਦੇ ਲੇਖ 1949 ਤੋਂ ਆਤਮ ਸਾਇੰਸ ਦੇ ਪਰਚਿਆਂ ਵਿੱਚ ਛਪਣੇ ਸ਼ੁਰੂ ਹੋਏ ਤੇ ਪੂਰੇ 10 ਸਾਲ ਉਹ ਇਸ ਪਰਚੇ ਵਾਸਤੇ ਹਰ ਮਹੀਨੇ ਇੱਕ ਜਾਂ ਦੋ ਲੇਖ ਲਿਖਦੇ ਰਹੇ। ਸਰਦਾਰ ਸਾਹਿਬ ਦਾ ਰੋਜ਼ਾਨਾ ਜੀਵਨ ਬੜਾ ਸਾਦਾ ਤੇ ਉੱਚਾ ਸੀ। ਉਹ ਹਰ ਰੋਜ਼ ਸਵੇਰੇ 3 ਵਜੇ ਦੇ ਕਰੀਬ ਜਾਗਦੇ ਤੇ 5-5:30 ਵਜੇ ਤੱਕ ਚੁੱਪ ਚਾਪ ਸਿਮਰਨ ਅਭਿਆਸ ਅਤੇ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ। 5:30 ਵਜੇ ਸਰੀਰਕ ਕਿਰਿਆ ਸੋਧ ਕੇ ਤੇ ਇਸ਼ਨਾਨ ਕਰਕੇ ਤਿਆਰ ਹੋ ਜਾਂਦੇ। ਚਾਹ ਜਾਂ ਦੁੱਧ ਪੀ ਕੇ ਆਪ 2 ਘੰਟੇ ਗੁਰਬਾਣੀ ਦੀ ਵਿਚਾਰ ਆਪਣੇ ਲਿਖੇ ਗੁਰਬਾਣੀ ਦੇ ਨੋਟਾਂ ਦੀ ਕਾਪੀ ਤੋਂ ਕਰਦੇ। ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਅਤੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਬਾਣੀ ਪੜ੍ਹਦੇ। ਤਕਰੀਬਨ 10 ਵਜੇ ਖਾਣਾ ਖਾ ਲੈਂਦੇ ਤੇ ਖਾਣਾ ਖਾ ਕੇ ਘਰੋਂ ਬਾਹਰ ਨਿਕਲ ਜਾਂਦੇ ਤੇ ਬੈਂਕਾਂ ਦਾ, ਜ਼ਮੀਨਾਂ ਦਾ ਜਾਂ ਹੋਰ ਜਿਹੜਾ ਵੀ ਕੰਮਕਾਰ ਕਰਨਾ ਹੁੰਦਾ ਉਹ ਕਰਦੇ। ਤਕਰੀਬਨ 2 ਵਜੇ ਘਰ ਵਾਪਸ ਆਉਂਦੇ। 2-4 ਵਜੇ ਤੱਕ ਉਹ ਆਮ ਕਰਕੇ ਆਰਾਮ ਕਰਦੇ ਤੇ 4-8 ਵਜੇ ਤੱਕ ਉਹ ਕ੍ਰਿਸਚੀਅਨ ਸਾਇੰਸ ਦੀਆਂ ਕਿਤਾਬਾਂ ਪੜ੍ਹਦੇ ਤੇ ਮਿਲਣ ਆਏ ਲੋਕਾਂ ਨਾਲ ਗੁਰਬਾਣੀ ਦੀ ਵਿਚਾਰ ਕਰਦੇ। ਨਿਰਾਸ਼ ਲੋਕਾਂ ਦਾ ਵਾਹਿਗੁਰੂ ਜੀ ਦੀਆਂ ਗੱਲਾਂ ਦੱਸ ਦੱਸ ਕੇ ਧੀਰਜ ਬਣਾਉਂਦੇ। ਗਲੀ ਮੁਹੱਲੇ ਦੇ ਬੱਚਿਆਂ ਨੂੰ ਗੋਲੀਆਂ ਜਾਂ ਹੋਰ ਖਾਣ ਵਾਲੀਆਂ ਚੀਜ਼ਾਂ ਵੰਡਦੇ ਰਹਿੰਦੇ। ਉਹਨਾਂ ਨੂੰ ਬੜੀ ਦੂਰ ਦੂਰ ਤੋਂ ਗੁਰੂ ਕੇ ਸਿੱਖ ਮਿਲਣ ਆਇਆ ਕਰਦੇ ਸਨ ਤੇ ਬਹੁਤ ਸਾਰੇ ਗੁਰਸਿੱਖ ਚਿੱਠੀਆਂ ਰਾਹੀਂ ਆਪਣੀਆਂ ਬਿਮਾਰੀਆਂ ਤੇ ਹੋਰ ਦੁਨਿਆਵੀ ਔਕੜਾਂ ਤਕਲੀਫਾਂ ਦੱਸਦੇ ਤੇ ਆਪ ਸਾਰਿਆਂ ਨੂੰ ਸਰਬ ਰੋਗਾਂ ਔਖਦ ਨਾਮ ਦਾ ਸੰਦੇਸ਼ ਬੜੇ ਸੁਚੱਜੇ ਤੇ ਵਿਗਿਆਨਕ ਤਰੀਕੇ ਨਾਲ ਸਮਝਾਉਂਦੇ। ਉਹਨਾਂ ਕੋਲ ਜਿਹੜੇ ਵੀ ਬਿਮਾਰ ਜਾਂ ਹੋਰ ਦੁਨਿਆਵੀ ਤਕਲੀਫਾਂ ਵਾਲੇ ਆਦਮੀ ਆਉਂਦੇ ਜਾਂ ਖਤ ਲਿਖਦੇ, ਉਹਨਾਂ ਵਾਸਤੇ ਸਰਦਾਰ ਸਾਹਿਬ ਨੇ ਹਰ ਰੋਜ਼ ਅਰਦਾਸ ਕਰਨ ਦਾ ਖਾਸ ਸਮਾਂ ਰੱਖਿਆ ਹੋਇਆ ਸੀ। ਉਸ ਸਮੇਂ ਉਹ ਹਰ ਮਰੀਜ਼ ਜਾਂ ਦੁਖੀ ਜਿਹੜਾ ਉਹਨਾਂ ਦੇ ਨੋਟਿਸ ਵਿੱਚ ਆਉਂਦਾ ਉਸ ਵਾਸਤੇ ਇਕਾਂਤ ਵਿੱਚ ਬੈਠ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਤੇ ਬਿਮਾਰਾਂ ਤੇ ਦੁਖੀਆਂ ਦੀਆਂ ਚਿੱਠੀਆਂ ਦਾ ਜਵਾਬ ਦਿੰਦੇ। ਕਈ ਬਿਮਾਰ ਸਰਦਾਰ ਸਾਹਿਬ ਨੂੰ ਆਪਣੀ ਬਿਮਾਰੀ ਦੇ ਬਾਰੇ ਹਫ਼ਤਾਵਾਰੀ ਰਿਪੋਰਟ ਲੈ ਕੇ ਭੇਜਦੇ ਸਨ। ਉਹ ਆਮ ਤੌਰ ਤੇ ਹਰ ਮਹੀਨੇ 1 ਚਿੱਠੀ ਮੈਨੂੰ ਲਿਖਦੇ ਸਨ। ਇੱਕ ਵਾਰ ਉਹਨਾਂ ਨੇ ਚਿੱਠੀ ਕਿਸੇ ਹੋਰ ਬੰਦੇ ਤੋਂ ਲਿਖਵਾਈ ਤੇ ਉਸੇ ਆਦਮੀ ਤੋਂ ਹੇਠਾਂ ਆਪਣੇ ਦਸਖਤ ਕਰਵਾਏ। ਉਸ ਆਦਮੀ ਵੱਲੋਂ ਉਸੇ ਚਿੱਠੀ ਵਿੱਚ ਇੱਕ ਪਰਚਾ ਲਿਖਿਆ ਹੋਇਆ ਸੀ ਕਿ ਸਰਦਾਰ ਸਾਹਿਬ ਦੇ ਸੱਜੇ ਹੱਥ ਤੇ ਬੜੀ ਸੱਟ ਲੱਗੀ ਹੈ ਤੇ ਅੰਗੂਠੇ ਦਾ ਨਹੁੰ ਲੱਥ ਗਿਆ, ਖੂਨ ਬਹੁਤ ਨਿਕਲਿਆ। ਸਭ ਨੇ ਆਖਿਆ ਕਿ ਡਾਕਟਰ ਨੂੰ ਹੱਥ ਵਿਖਾ ਕੇ ਮਲਮ ਪੱਟੀ ਕਰਵਾ ਲਓ, ਪਰ ਸਰਦਾਰ ਸਾਹਿਬ ਕਿਸੇ ਦੀ ਗੱਲ ਨਹੀਂ ਸੁਣਦੇ ਤੇ ਕੋਈ ਇਲਾਜ ਨਹੀਂ ਕਰਦੇ। ਹੱਥ ਉੱਤੇ ਐਵੇਂ ਇੱਕ ਰੁਮਾਲ ਬੰਨ ਛੱਡਿਆ ਨੇ। ਚਿੱਠੀ ਆਪ ਨਹੀਂ ਸਨ ਲਿਖ ਸਕਦੇ ਇਸ ਕਰਕੇ ਮੈਥੋਂ ਲਿਖਵਾਈ ਨੇ, ਪਰ ਨਾਲ ਹੀ ਕਹਿੰਦੇ ਸਨ ਕਿ ਇਸ ਸੱਟ ਦਾ ਜ਼ਿਕਰ ਚਿੱਠੀ ਵਿੱਚ ਨਾ ਕਰਨਾ, ਇਸ ਕਰਕੇ ਵੱਖਰੇ ਕਾਗਜ਼ ਉੱਤੇ ਤੁਹਾਨੂੰ ਇਸ ਬਾਰੇ ਲਿਖ ਰਿਹਾ। ਜਦੋਂ ਮੈਨੂੰ ਇਹ ਚਿੱਠੀ ਮਿਲੀ ਤਾਂ ਮੈਂ ਸਰਦਾਰ ਸਾਹਿਬ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਕਿ ਉਹ ਸੱਟ ਦੇ ਜ਼ਖਮਾਂ ਦਾ ਇਲਾਜ ਕਰਨ, ਇਸ ਵਿੱਚ ਕੀ ਹਰਜ ਹੈ। ਤਾਂ 2-3 ਦਿਨਾਂ ਬਾਅਦ ਮੈਨੂੰ ਸਰਦਾਰ ਸਾਹਿਬ ਦੀ ਆਪਣੇ ਹੱਥ ਨਾਲ ਲਿਖੀ ਚਿੱਠੀ ਮਿਲੀ ਜਿਸ ਵਿੱਚ ਇਹ ਲਿਖਿਆ ਸੀ, ਮੇਰਾ ਹੱਥ ਹੁਣ ਠੀਕ ਹੈ ਤੇ ਵਾਹਿਗੁਰੂ ਜੀ ਦੀ ਸ਼ਕਤੀ ਆਪਣਾ ਕੰਮ ਕਰ ਰਹੀ ਹੈ। ਇਸ ਤੋਂ 4-5 ਦਿਨ ਬਾਅਦ ਉਹਨਾਂ ਦੀ ਦੂਜੀ ਚਿੱਠੀ 3-4 ਸਫ਼ਿਆਂ ਦੀ ਆਪਣੇ ਹੱਥ ਨਾਲ ਲਿਖੀ ਹੋਈ ਆਈ
ਜਿਸ ਦਾ ਭਾਵ ਇਹ ਸੀ ਕਿ ਜਦੋਂ ਮੇਰੇ ਹੱਥ ਨੂੰ ਸੱਟ ਵੱਜੀ ਤਾਂ ਅੰਗੂਠੇ ਦਾ ਨਾ ਉਤਰ ਗਿਆ, ਬਹੁਤ ਖੂਨ ਵਗਿਆ। ਮੈਂ ਇਸ ਨੂੰ ਮਾਇਆ ਦਾ ਧੋਖਾ ਸਮਝ ਕੇ ਵਾਹਿਗੁਰੂ ਜੀ ਕੋਲ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਕਿ ਮੇਰੇ ਤਾਂ ਅੰਦਰ ਬਾਹਰ ਸਿਵਾਏ ਵਾਹਿਗੁਰੂ ਦੇ ਹੋਰ ਕੋਈ ਹੈ ਹੀ ਨਹੀਂ। ਜਦੋਂ ਵਾਹਿਗੁਰੂ ਜੀ ਸਰਵ ਵਿਆਪਕ ਨੇ ਤਾਂ ਉਹਨਾਂ ਨੂੰ ਇਹ ਸੱਟ, ਜ਼ਖਮ ਤੇ ਪੀੜ ਹੋ ਨਹੀਂ ਸਕਦੀ। ਇਹ ਤਾਂ ਮੇਰੀਆਂ ਅੱਖਾਂ ਦਾ ਭੁਲੇਖ ਹੈ। ਜਿਹੜੀਆਂ ਅੱਖਾਂ ਇਹ ਸੱਟ, ਜ਼ਖਮ ਜਾਂ ਪੀੜ ਵੇਖ ਰਹੀਆਂ ਨੇ, ਦ੍ਰਿੜਤਾ ਨਾਲ ਵਾਹਿਗੁਰੂ ਜੀ ਦੀ ਸਰਵ ਵਿਆਪਕਤਾ ਨੂੰ ਦੁਹਰਾਉਣ ਨਾਲ ਪਹਿਲੋਂ ਪੀੜ ਹੋਣੀ ਬਿਲਕੁਲ ਬੰਦ ਹੋ ਗਈ। ਉਸ ਤੋਂ ਬਾਅਦ ਸਿਰਫ ਹੱਥਾਂ ਉੱਤੇ ਜ਼ਖਮਾਂ ਦੇ ਨਿਸ਼ਾਨ ਦਿਸਦੇ ਸਨ, ਇਸ ਲਈ ਮੈਂ ਹੱਥ ਉੱਤੇ ਰੁਮਾਲ ਲਪੇਟ ਦਿੱਤਾ ਤਾਂ ਕਿ ਜ਼ਖਮ ਮੈਨੂੰ ਤੇ ਹੋਰ ਕਿਸੇ ਨੂੰ ਨਾ ਦਿਸਣ। ਇਸ ਤੋਂ ਬਾਅਦ 2-3 ਦਿਨ ਵਿੱਚ ਹੀ ਜ਼ਖਮ ਠੀਕ ਹੋਣੇ ਸ਼ੁਰੂ ਹੋ ਗਏ ਤੇ ਅੰਗੂਠੇ ਦਾ ਨਹੁੰ ਆਪਣੀ ਥਾਂ ਤੇ ਮੁੜ ਜੁੜ ਗਿਆ ਤੇ ਮੇਰਾ ਹੱਥ ਬਿਲਕੁਲ ਕੰਮ ਕਾਜ ਕਰਨ ਦੇ ਯੋਗ ਹੋ ਗਿਆ। ਸਰਦਾਰ ਸਾਹਿਬ ਆਖਦੇ ਹੁੰਦੇ ਸਨ ਕਿ ਜੇਕਰ ਗੁਰਸਿੱਖ ਗੁਰਮਤ ਨੂੰ ਸਮਝ ਕੇ ਸਾਰਾ ਜੀਵਨ ਨਾਮ ਸਿਮਰਨ ਵਾਲਾ ਗੁਜ਼ਾਰੇ ਤਾਂ ਉਸ ਦੇ ਜੀਵਨ ਵਿੱਚ ਪਾਪ, ਦੁੱਖ, ਬਿਮਾਰੀ ਤੇ ਮੌਤ ਰਹਿ ਨਹੀਂ ਸਕਦੇ। ਉਸ ਅੰਦਰ ਬੁਢਾਪੇ ਵਿੱਚ ਵੀ ਨੌਜਵਾਨ ਵਾਲੀ ਸ਼ਕਤੀ ਕਾਇਮ ਰਹਿ ਸਕਦੀ ਹੈ। ਸਰਦਾਰ ਸਾਹਿਬ ਦੇ ਨਿਸ਼ਚੇ ਅਨੁਸਾਰ ਨਾਮ ਅਭਿਆਸੀ ਗੁਰਸਿੱਖ ਨੂੰ ਨਾਮ ਦੀ ਸ਼ਕਤੀ ਦੇ ਆਸਰੇ ਜਦੋਂ ਉਸ ਦਾ ਅੰਤ ਆਵੇ ਆਪਣੀ ਮਰਜ਼ੀ ਨਾਲ ਬਿਨਾਂ ਤਕਲੀਫ ਦੇ ਆਪਣਾ ਸਰੀਰ ਤਿਆਗਣਾ ਸੰਭਵ ਹੈ। ਇਸੇ ਨਿਸ਼ਚੇ ਤੇ ਕਾਇਮ ਰਹਿੰਦਿਆਂ ਸਰਦਾਰ ਸਾਹਿਬ ਨੇ 13 ਜੂਨ 1959 ਨੂੰ ਕਪੂਰਥਲੇ ਵਿਖੇ ਬਗੈਰ ਕਿਸੇ ਬਿਮਾਰੀ ਦੇ ਅੰਮ੍ਰਿਤ ਵੇਲੇ 4 ਤੋਂ 6 ਵਜੇ ਤੱਕ ਸਮਾਧੀ ਲਾਈ, ਨਾਮ ਜਪਿਆ, ਗੁਰਬਾਣੀ ਦਾ ਪਾਠ ਕੀਤਾ ਤੇ ਠੀਕ 7 ਵਜੇ ਆਪਣਾ 5 ਭੂਤਕ ਸਰੀਰ ਖੁਸ਼ੀ ਖੁਸ਼ੀ ਤਿਆਗ ਦਿੱਤਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ।